ਅਸਲਾਮ ਵਾਲੇਕੁਮ ਜੀ, ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਮੈਂ ਅੱਜ ਆਇਆ ਵਾਂ ਅਲੀ ਬੇਗ ਦੇ ਅੰਦਰ ਖੋਰੇ ਸੱਚ 47 ਦੇ ਪੰਜਾਬ ਦੀ ਵੰਡ ਨੂੰ ਲੈ ਕੇ, ਪੰਜਾਬ ਦੇ ਦੋ ਟੋਟਿਆਂ ਨੂੰ ਲੈ ਕੇ ਫਿਰ ਇੱਕ ਵਾਰੀ ਹਾਜ਼ਰ ਹੋਇਆ ਵਾਂ। ਉਹੀ ਪੇਨਫੁਲ ਸਟੋਰੀਜ਼ ਇਹ ਗੁਰੂ ਘਰ ਦੇ ਥੱਲੇ ਬਣਿਆ ਹੋਇਆ ਪੂਰਾ ਹਾਲ ਜਿਹੜਾ ਹੈ, ਜਿਹੜਾ ਕਿ ਜਿੰਨੇ ਸ਼ਰਮ ਦਿੱਤਾ ਸੀ ਉਸ ਵੇਲੇ ਬਹੁਤ ਜ਼ਿਆਦਾ ਸਾਰੇ ਲੋਕਾਂ ਨੂੰ ਪਨਾਹ ਦਿੱਤੀ ਹੋਏਗੀ, ਠੀਕ ਹੈ ਜੀ। ਔਰ ਮੈਂ ਕਹਾਂਗਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਇਸ ਜਗ੍ਹਾ ਦੇ ਉੱਤੇ ਆ ਕੇ ਮੈਂ ਇਸ ਚੀਜ਼ ਨੂੰ ਐਕਸਪਲੋਰ ਕਰ ਰਿਹਾ ਵਾਂ। ਮੈਨੂੰ ਕਲੋਵਸ ਮਿਲੇ ਸਨ, ਕਿਸੇ ਬਜ਼ੁਰਗ ਨੇ ਮੈਨੂੰ ਦੱਸਿਆ ਸੀ ਕਿ ਇੱਥੇ ਘੱਟੋ ਘੱਟ ਕੋਈ 20,000 ਦੇ ਕਰੀਬ ਬੰਦਾ ਜਿਹੜਾ ਸੀ ਇਕੱਠਾ ਹੋਇਆ, ਲੇਕਿਨ ਇਸ ਜਗ੍ਹਾ ਨੂੰ ਦੇਖ ਕੇ ਹੁਣ ਲੱਗ ਰਿਹਾ ਕਿ 20,000 ਬੰਦਾ ਇੱਥੇ ਸਮਾ ਸਕਦਾ ਹੈ। ਇਹਦੇ ਆਲ ਦੁਆਲੇ ਜਿਹੜੀਆਂ ਬਿਲਡਿੰਗਾਂ ਸਨ ਜਾਂ ਗੁਰੂ ਘਰ ਨਾਲ ਜੁੜੇ ਹੋਏ ਜਿਹੜੇ ਯਾਤਰੀ ਨਿਵਾਸ ਸਨ, ਬੇਸ਼ੱਕ ਉਹ ਇੰਨੇ ਵੱਡੇ ਹੋਣਗੇ। ਔਰ ਇਹਦੇ ਅੰਡਰ ਹਲੇ ਬਹੁਤ ਵੱਡਾ ਹਾਲ ਹੈ, ਔਰ ਹਾਲ ਦੇ ਵਿੱਚੋਂ ਦੱਸਿਆ ਜਾਂਦਾ ਕਿ ਅੱਗੇ ਰਸਤਾ ਜਾਂਦਾ, ਰਸਤਾ ਜਾ ਕੇ ਰਸਤਾ ਜਾਣ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਵੀ ਇੱਥੋਂ ਨਿਕਲ ਕੇ ਅਤੇ ਦਰਿਆ ਤੱਕ ਥੱਲੋਂ ਥੱਲੋਂ ਇੱਕ ਪੂਰੀ ਟਰੰਚ ਚੱਲਦੀ ਸੀ ਕਿ ਸਫ਼ਰ ਜਿਹੜਾ ਉਹ ਥੱਲੋਂ ਥੱਲੋਂ ਕੀਤਾ ਜਾਂਦਾ ਸੀ ਅੰਦਰੋਂ ਅੰਦਰ। ਲੇਕਿਨ ਮੈਂ ਹੈਰਾਨ ਹੋਇਆ ਵਾਂ, ਇਹ ਫਿਲਹਾਲ 3 ਦਰਵਾਜ਼ੇ ਇੱਥੋਂ ਨਜ਼ਰ ਆ ਰਹੇ ਨੇ, ਔਰ ਇਸ ਤੋਂ ਬਾਅਦ ਅੱਗੇ ਵੀ ਸਾਰਾ ਕਮਰੇ ਜਿਹੜੇ ਨੇ ਇਹਦੇ ਰਸਤਾ ਬਣਿਆ ਹੋਇਆ, ਪੂਰਾ ਬੈਕ ਸਾਈਡ 'ਤੇ ਵੀ ਨੇ, ਪਰਲੀ ਸਾਈਡ ਦੇ ਉੱਤੇ ਵੀ ਨੇ। ਇਹ ਤਮਾਮ ਕਮਰੇ ਜਿਹੜੇ ਨੇ ਉਸ ਵੇਲੇ ਲੋਕਾਂ ਨੂੰ ਪਨਾਹ ਦਿੱਤੀ। ਇੱਕ ਜਗ੍ਹਾ ਤੋਂ ਕਲੋਵਸ ਮਿਲਦੇ ਨੇ 5,000, ਦੂਸਰੀ ਜਗ੍ਹਾ ਤੋਂ ਮਿਲਦੇ ਨੇ ਕਲੋਵਸ 15,000, ਤੀਸਰੀ ਜਗ੍ਹਾ ਤੋਂ ਮਿਲਦੇ ਨੇ ਕਿ 20,000 ਬੰਦਾ ਜਿਹੜਾ ਸੀ ਉਹ ਇਸ ਜਗ੍ਹਾ ਦੇ ਉੱਤੇ ਆ ਕੇ ਠਹਿਰਿਆ ਸੀ। ਔਰ ਬਿਲਡਿੰਗ ਤੁਸੀਂ ਦੇਖੋ, ਇਹਦੇ ਚਾਰੋਂ ਪਾਸੋਂ ਅਗਰ ਦੇਖਿਆ ਜਾਏ ਤਾਂ ਚੰਗੀ ਵੱਡੀ ਬਿਲਡਿੰਗ ਹੈ, ਜਿਹੜੀ ਕਿ ਟੁੱਟ ਟੁੱਟ ਕੇ ਟੋਟਿਆਂ ਦੇ ਵਿੱਚ ਜਿਹੜੀ ਇਹ ਪਈ ਹੋਈ ਹੈ। ਔਰ ਕਮਾਲ ਹੈ ਕਿ 47 ਦੇ ਵਿੱਚ ਜੋ ਲੋਕਾਂ ਨਾਲ ਬੀਤੀ ਜਾਂ ਜਿਹੜੀਆਂ ਸਟੋਰੀਜ਼ ਸੁਣਨ ਦੇ ਵਿੱਚ ਆਉਂਦੀਆਂ ਨੇ, ਪਹਿਲੇ ਤਾਂ ਐਂ ਲੱਗਦਾ ਸੀ ਜਿਵੇਂ ਕਿੱਸੇ ਔਰ ਕਹਾਣੀਆਂ ਨੇ, ਲੇਕਿਨ ਉਹ ਕਿੱਸੇ ਕਹਾਣੀਆਂ ਨਹੀਂ ਹੈ, ਉਹ ਬਿਲਕੁਲ ਸੱਚ ਸਭ ਮੈਨੂੰ ਨਜ਼ਰ ਆ ਰਿਹਾ। ਕਿਉਂਕਿ ਮੈਂ ਦੇਖਦਾ ਪਿਆ ਵਾਂ ਕਿ ਜਿਵੇਂ ਜਿਵੇਂ ਵਕਤ ਗੁਜ਼ਰਦਾ ਜਾ ਰਿਹਾ, ਲੋਕ ਵੀ ਗੁਜ਼ਰਦੇ ਜਾ ਰਹੇ ਨੇ, ਔਰ ਪਤਾ ਨਹੀਂ ਚੱਲ ਰਿਹਾ ਉਹ ਸਟੋਰੀਜ਼ ਜਿਹੜੀਆਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਨੇ। ਅਸੀਂ ਪੰਜਾਬ ਦੀ ਵੰਡ ਨੂੰ ਲੈ ਕੇ ਇਹ ਪ੍ਰੋਗਰਾਮ ਸ਼ੁਰੂ ਕੀਤਾ ਸੀ ਖੋਰੇ ਸੱਚ 47 ਦੇ। ਮੈਂ ਦੱਸ ਸਭ ਰੱਖ ਗਿਆ ਨਾ ਜੀ ਜੀ ਮੈਂ ਕਹਾਂਗਾ ਕਿ ਬੜਾ ਅਫਸੋਸ ਹੁੰਦਾ ਕਿ ਜਦੋਂ ਮਾਰ ਕੁਟਾਈ ਮੈਨੂੰ ਈਸਟ ਪੰਜਾਬ ਤੋਂ ਬਹੁਤ ਜ਼ਿਆਦਾ ਸਾਰੇ ਕਲੋਵਸ ਮਿਲੇ ਨੇ, ਕਿ ਬੜੇ ਲੋਕਾਂ ਨੂੰ ਨਹਿਰ ਦੇ ਪੁਲ ਦੇ ਉੱਤੇ ਵੱਢਿਆ ਗਿਆ, ਫਿਰ ਮੈਨੂੰ ਜੇਹਲਮ ਤੋਂ ਕਲੋਵਸ ਮਿਲਦੇ ਨੇ, ਦਰਿਆਏ ਜੇਹਲਮ ਜਿਹੜਾ ਕਿ ਮੁਜ਼ੱਫਰਾਬਾਦ ਤੋਂ ਉੱਥੇ ਕਲੋਵਸ ਮਿਲਦੇ ਨੇ, ਲੋਕਾਂ ਨੂੰ ਵੱਢਿਆ ਟੁੱਕਿਆ ਗਿਆ। ਔਰ ਇੱਥੇ ਦੇ ਮੁਤਲਕ ਵੀ ਦੱਸਿਆ ਗਿਆ ਕਿ ਇੱਥੇ ਜਿਹੜੇ ਲੋਕ ਸਨ ਉਹਨਾਂ ਨੂੰ ਵੱਢਿਆ ਟੁੱਕਿਆ ਤਾਂ ਨਹੀਂ ਗਿਆ, ਲੇਕਿਨ ਬਾ ਹਫਾਜ਼ਤ ਜਿਹੜੇ ਲੋਕ ਸਨ ਇੱਥੇ ਹਮਲਾ ਹੋਇਆ ਸੀ, ਲੇਕਿਨ ਉਹਦੇ ਵਿੱਚ ਬੱਚਤ ਹੋ ਗਈ ਕਿ ਜਿਹੜੇ ਇੱਥੇ ਦੇ ਦੱਸਿਆ ਜਾਂਦਾ ਹੈ ਕਿ ਕੋਈ ਵੱਡਾ ਆਦਮੀ ਸੀ, ਉਹਨਾਂ ਨੇ ਇੱਥੇ ਰੋਕ ਕੇ ਔਰ ਆਰਮੀ ਨੂੰ ਬੁਲਾ ਕੇ ਅਤੇ ਬਾ ਹਫਾਜ਼ਤ ਜਿਹੜੇ ਲੋਕ ਸਨ ਇੱਥੇ ਗੁਰਦੁਆਰਾ ਅਲੀ ਬੇਗ ਦੇ ਅੰਦਰ ਉਹਨਾਂ ਨੂੰ ਬਾ ਹਿਫਾਜ਼ਤ ਜਿਹੜਾ ਸੀ ਬਾਰਡਰ ਪਾਰ ਕਰਾਏ ਸਨ। ਮੈਂ ਕਹਾਂਗਾ ਕਿ ਤਕਲੀਫ ਦੇ ਅਮਲ ਹੁੰਦਾ, ਆਪਣੇ ਘਰ ਨੂੰ ਛੱਡਣਾ, ਆਪਣੀ ਇਬਾਦਤਗਾਹ ਨੂੰ ਛੱਡਣਾ ਕੋਈ ਇੰਨਾ ਆਸਾਨ ਕੰਮ ਨਹੀਂ ਹੈ। ਔਰ ਉਹ ਚੀਜ਼ਾਂ ਖਾਸ ਕਰਕੇ ਜਿਹੜੀਆਂ ਕਿ ਇਨਸਾਨ ਦੇ ਜਿੰਦ ਜਾਨ ਨਾਲ ਜੁੜੀਆਂ ਹੋਣ, ਉਹਨਾਂ ਨੂੰ ਕੋਈ ਕਿਸ ਤਰ੍ਹਾਂ ਛੱਡ ਕੇ ਜਾ ਸਕਦਾ। ਪੇਨਿੰਗ ਜਿਹੜੀ ਹੈ, ਪੇਨ ਮੈਂ ਫੀਲ ਕਰ ਸਕਦਾ ਮੈਂ ਇਸ ਚੀਜ਼ ਨੂੰ ਕਿ ਉਸ ਵੇਲੇ ਦਰਦ ਕਿਹਨੂੰ ਕਿਹਾ ਜਾਂਦਾ ਹੈ ਉਹ ਮੈਂ ਮਹਿਸੂਸ ਕਰਨਾ ਵਾਂ। ਕਿਉਂਕਿ ਮੈਂ ਹੁਣ ਤੱਕ ਘੱਟੋ ਘੱਟ 100 ਜਗ੍ਹਾ ਦੇ ਉੱਤੇ ਫੋਰਨ ਦੇ ਵਿੱਚ ਮੈਂ ਜਿਹੜੀਆਂ ਨੇ ਪ੍ਰੈਜੈਂਟੇਸ਼ਨ 100 ਦੇ ਕਰੀਬ ਜਿਹੜੀਆਂ ਨੇ ਮੈਂ ਪ੍ਰਾਈਵੇਟ ਡਿਨਰਸ ਦੇ ਵਿੱਚ, ਪ੍ਰਾਈਵੇਟ ਲੰਚ ਦੇ ਅੰਦਰ, ਗੁਰੂ ਘਰਾਂ ਦੇ ਅੰਦਰ, ਕਾਨਫਰੰਸਿਸ ਹਾਲ ਦੇ ਅੰਦਰ, ਰੇਡੀਓ ਪ੍ਰੋਗਰਾਮ ਦੇ, ਟੀਵੀ ਦੇ ਉੱਤੇ ਜਿਹੜੇ ਮੈਂ ਕੀਤੇ ਨੇ, ਜਦੋਂ ਵੀ ਲੋਕ ਇਸ ਚੀਜ਼ ਦੇ ਬਾਰੇ ਸੁਣਦੇ ਨੇ ਤਾਂ ਉਹਨਾਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ, ਔਰ ਉਹਨਾਂ ਨੂੰ ਇੱਕ ਵਾਰੀ ਪੀੜ ਜਿਹੜੀ ਹੈ ਉਹ ਫੀਲ ਹੁੰਦੀ ਹੈ। ਕਾਹਦੀ ਪੀੜ ਫੀਲ ਹੁੰਦੀ ਹੈ? ਉਹ ਵੰਡ ਦੀ, ਆਪਣੇ ਘਰ ਨੂੰ ਛੱਡਣ ਦੀ ਔਰ ਆਪਣੇ ਪੰਜਾਬ ਨੂੰ ਵੰਡੇ ਜਾਣ ਦੀ। ਜਦਕਿ 47 ਦੇ ਵਿੱਚ 3 ਜੂਨ ਫਾਰਮੂਲੇ ਤੱਕ ਪੰਜਾਬ ਦੀ ਵੰਡ ਦਾ ਕੋਈ ਜ਼ਿਕਰ ਅਜ਼ਕਾਰ ਨਹੀਂ ਸੀ, ਸਿਰਫ਼ 3 ਦਿਨ ਦੇ ਅੰਦਰ ਪੰਜਾਬ ਦਾ ਫੈਸਲਾ ਕਰ ਦਿੱਤਾ ਜਾਂਦਾ। ਕੌਣ ਉਹ ਲੋਕ ਸੀ, ਉਹਦੇ ਪਿੱਛੇ ਕੀ ਸੀ, ਕਿ ਯੂਨੀਅਨ ਪਾਰਟੀ ਕਿਉਂ ਨਹੀਂ ਸੀ ਚਾਹੁੰਦੀ, ਔਰ ਕਿਉਂ ਮਾਸਟਰ ਤਾਰਾ ਸਿੰਘ ਅਗਰ ਚਾਹੁੰਦਾ ਤਾਂ ਪੰਜਾਬ ਨੂੰ ਵੰਡਣ ਤੋਂ ਬਚਾਇਆ ਜਾ ਸਕਦਾ ਸੀ? ਕਿਆ ਇਹਦਾ ਸਾਰਾ, ਕਈ ਵਾਰ ਲੋਕ ਜਿਹੜੇ ਕਸੂਰਵਾਰ ਠਹਿਰਾਉਂਦੇ ਨੇ ਸਿਰਫ ਮਿਸਟਰ ਜਿਨਾਹ ਨੂੰ ਠਹਿਰਾਉਂਦੇ ਨੇ। ਮੈਂ ਕਹਾਂਗਾ ਕਿ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੇ ਅਤੇ ਮਾਸਟਰ ਤਾਰਾ ਜੀ ਨੂੰ ਬੜੀ ਖੁੱਲ੍ਹੀ ਔਫਰ ਦਿੱਤੀ ਸੀ ਕਿ ਪੰਜਾਬ ਨੂੰ ਨਾ ਵੰਡਣ ਦਿਓ, ਇੱਕ ਬਫਰ ਜ਼ੋਨ ਬਣਾ ਲਓ ਪਾਕਿਸਤਾਨ ਔਰ ਇੰਡੀਆ ਦੇ ਦਰਮਿਆਨ। ਅਗਰ ਇਸ ਤਰ੍ਹਾਂ ਹੁੰਦਾ ਤਾਂ ਅੱਜ ਗ੍ਰੇਟਰ ਪੰਜਾਬ ਹੁੰਦਾ, ਬਹੁਤ ਵੱਡਾ ਪੰਜਾਬ ਹੁੰਦਾ। ਜਦਕਿ ਪੰਜਾਬ ਦੇ ਅੰਦਰ
ਹਿਸਟਰੀ ਵੀ ਅਗਰ ਖੋਲ੍ਹ ਕੇ ਵੇਖਦੇ ਹੋ ਤਾਂ 71% ਜਿਹੜੇ ਮੁਸਲਿਮ ਸਨ, ਅਕਸਰੀਅਤ ਉਸ ਵੇਲੇ ਵੀ ਮੁਸਲਮਾਨਾਂ ਦੀ ਸੀ। ਉਸ ਤੋਂ ਬਾਅਦ ਜਿਹੜੇ ਥੋੜ੍ਹੇ ਲੋਕ ਸਨ, ਬਿਲਕੁਲ ਮੈਂ ਕਹਾਂਗਾ ਜਿਨ੍ਹਾਂ ਦੇ ਵਿੱਚੋਂ 14% ਸਿਰਫ ਸਿੱਖ ਕਮਿਊਨਿਟੀ ਸੀ ਪੰਜਾਬ ਦੇ ਅੰਦਰ, ਲੇਕਿਨ ਅੱਜ ਵੀ ਆਪਣੀ ਆਈਡੈਂਟੀ ਜਿਹੜੀ ਬਰਕਰਾਰ ਰੱਖੇ ਹੋਏ। ਦੁਨੀਆ ਦੇ ਵਿੱਚ ਕਿਸੇ ਜਗ੍ਹਾ 'ਤੇ ਵੀ ਜਾਂਦਾ ਵਾਂ ਤਾਂ ਮੈਨੂੰ ਨਜ਼ਰ ਆਉਂਦਾ ਕਿ ਵੀ ਲੋਕ ਇੱਥੇ ਮੌਜੂਦ ਨੇ, ਕਮਿਊਨਿਟੀ ਇੱਥੇ ਮੌਜੂਦ ਨੇ। ਲੇਕਿਨ ਇਹਨਾਂ ਟੁੱਟੇ ਅਸਥਾਨਾਂ ਨੂੰ ਔਰ ਇਹਨਾਂ ਟੁੱਟੀਆਂ ਜਗ੍ਹਾ ਨੂੰ ਦੇਖ ਕੇ ਇੱਕ ਵਾਰੀ ਮੈਨੂੰ ਫੀਲ ਜ਼ਰੂਰ ਹੁੰਦਾ ਕਿ ਜਾਣ ਵਾਲਿਆਂ ਦੀ ਉਸ ਵੇਲੇ ਕੀ ਪੇਨ ਹੋਏਗੀ ਇਸ ਜਗ੍ਹਾ ਦੇ ਮੁਤਲਕ। ਔਰ ਇਹ ਥੱਲੋਂ ਥੱਲੋਂ ਪੂਰਾ ਹਾਲ ਬਣਿਆ ਹੋਇਆ, ਇਹਦੇ ਅੰਡਰ ਤੱਕ ਹਾਲ ਬਣਿਆ ਹੋਇਆ। ਅਮੇਜ਼ਿੰਗ ਵੀ ਕੀ ਲੋਕ ਸਾਨੂੰ ਕੀ ਜਨੂਨ ਸੀ ਕਿ ਵੀ ਕਿਸ ਤਰ੍ਹਾਂ ਦੇ ਆਰਕੀਟੈਕਚਰ, ਕਿਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਨ ਉਹ ਬਣਾ ਕੇ ਅਤੇ ਛੱਡ ਗਏ। ਮੈਂ ਕਹਾਂਗਾ ਕਿ ਅਗਰ ਅਸੀਂ ਨਫ਼ਰਤਾਂ ਵਧਾਉਣੀਆਂ ਚਾਹੀਏ ਤਾਂ ਇੱਕ ਮਿੰਟ ਲੱਗਦਾ ਨਫ਼ਰਤ ਵਧਾਉਣ ਦੇ ਵਿੱਚ, ਲੇਕਿਨ ਪਿਆਰ ਦੀਆਂ ਪੀਂਘਾਂ ਪਾਉਣੀਆਂ ਬਹੁਤ ਔਖੀਆਂ ਨੇ ਔਰ ਪਿਆਰ ਨੂੰ ਵਧਾਉਣਾ ਵੀ ਬਹੁਤ ਔਖਾ ਹੈ। ਲਿਹਾਜ਼ਾ ਇਸ ਮੈਸੇਜ ਨੂੰ ਸਿਰਫ ਪਿਆਰ ਦੀ ਹੱਦ ਤੱਕ ਸਮਝਿਆ ਜਾਏ, ਇਹਨੂੰ ਕੋਈ ਐਸਾ ਮੈਸੇਜ ਨਾ ਸਮਝਿਆ ਜਾਏ। ਕੋਈ ਜ਼ਾਤੀ ਮੈਸੇਜ ਨਹੀਂ ਹੈ, ਨਾ ਹੀ ਕੋਈ ਜ਼ਾਤੀ ਮੇਰੀ ਫੀਲਿੰਗਸ ਨੇ। ਮੈਂ ਤਾਂ ਸਿਰਫ ਉਹ ਲੋਕਾਂ ਦੀਆਂ ਸਟੋਰੀਜ਼ ਜਿਹੜੀਆਂ ਲੋਕ ਮੈਨੂੰ ਸੁਣਾਉਂਦੇ ਨੇ, ਮੈਨੂੰ ਦੱਸਦੇ ਨੇ ਕਿ ਫਲਾਂ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ ਸਾਡੀਆਂ ਯਾਦਾਂ ਨੇ, ਫਲਾਂ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ ਯਾਦਾਂ। ਅਲੀ ਬੇਗ ਦਾ ਨਾਮ ਕਾਫੀ ਦੇਰ ਤੋਂ ਆ ਰਿਹਾ ਸੀ, ਲੇਕਿਨ ਮੈਂ ਅਲੀ ਬੇਗ ਆ ਨਹੀਂ ਸੀ ਪਾ ਰਿਹਾ। ਐਟਲੀਸਟ ਮੈਂ ਅਲੀ ਬੇਗ 'ਤੇ ਪਹੁੰਚ ਗਿਆ ਵਾਂ। ਇਹ ਮੈਨੂੰ ਕੋਈ ਖੂਹ ਦੇ ਆਸਾਰ ਨਜ਼ਰ ਆ ਰਹੇ ਨੇ, ਇਹ ਖੂਹ ਬੰਦ ਹੋਇਆ ਹੋਇਆ, ਇਹ ਗੁਰੂ ਘਰ ਦਾ ਖੂਹ ਹੈ ਜੀ, ਇਹ ਪੂਰਿਆ ਹੋਇਆ ਖੂਹ ਜਿਹਦੇ 'ਤੇ ਮੈਂ ਖਲੋਤਾ ਹੋਇਆ ਵਾਂ। ਇਹ ਚਾਰ ਪਾਸੇ ਚੱਕੜੀ ਤੁਸੀਂ ਦੇਖੋ, ਇਹ ਗੁਰੂ ਘਰ ਦੀ ਜਿਹੜੀ ਖੂਹੀ ਹੈ ਉਹਦਾ, ਉਸ ਜਗ੍ਹਾ ਦੇ ਉੱਤੇ ਮੈਂ ਖਲੋਤਾ ਹਾਂ। ਬਸ ਫਿਰ ਮੈਂ ਇੱਕ ਆਖਰੀ ਮੈਸੇਜ ਦੇਵਾਂਗਾ ਕਿ ਇਹ ਡੁੱਬਦੇ ਸੂਰਜ ਦੇ ਨਾਲ ਮੇਰਾ ਇਹ ਪੈਗਾਮ ਜਿਹੜਾ ਹੈ ਜਾਣ ਵਾਲੀ ਸੰਗਤ ਵਾਸਤੇ ਵੇ, ਜਾਣ ਵਾਲੇ ਲੋਕਾਂ ਵਾਸਤੇ ਵੇ, ਕਿ ਦੇਖੋ ਤੁਸੀਂ ਤਾਂ ਚਲੇ ਗਏ ਲੇਕਿਨ ਇਹ ਸਥਾਨ ਦੇਖੋ ਅੱਜ ਵੀ ਉੱਥੇ ਦੇ ਉੱਥੇ ਮਿੱਟੀ ਹੋ ਰਹੇ ਨੇ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਪ੍ਰੋਗਰਾਮ ਦੇਖ ਰਹੇ ਹੋ ਤੁਸੀਂ ਖੋਰੇ 47 ਦੇ।